Hello students, in this lecture I am going to discuss achievements and shortcomings of new economic policy. New economic policy has been forced for the last 27 years. It took nearly 40 years for the real per capita income to double from the level achieved in 1950 and 51. However, it increased more than 6 times in the next 27 years in the post reform periods. That means ਨਿਊ ਇਕਨੋਮਿਕ ਪਾਲਿਸੀ ਨੂੰ 1991 ਦੇ ਵਿੱਚ ਅਡੋਪਟ ਕੀਤਾ ਗਿਆ ਸੀ ਅਤੇ ਨਿਊ ਇਕਨੋਮਿਕ ਪਾਲਿਸੀ ਦੇ ਅਡੋਪਟ ਕਰਨ ਦੇ ਨਾਲ ਜਿਹੜੀ ਪਰ ਕੈਪੀਟਲ ਇਨਕਮ ਵਿੱਚ ਇਨਕਰੀਜ਼ ਆਈ ਸੀ ਉਹ 26 ਟਾਈਮ ਮੋਰ ਦੈਨ ਆਈ ਸੀ। ਇਸ ਤੋਂ ਬਾਅਦ ਐਂਡ ਪ੍ਰੀ ਨਿਊ ਇਕਨੋਮਿਕ ਪਾਲਿਸੀ ਈਅਰ 1991 ਆਰ ਕਲੀਅਰ ਫਰੋਮ ਦਾ ਟੇਬਲ 1 ਫਸਟ table 1 show the annual percentage change in major economic indicator 1991 ਦੇ ਵਿੱਚ ਜਿਹੜੀ GDP growth rate ਸੀ ਉਹ just 4.7% ਸੀ and growth rate of agriculture 3% ਸੀ and growth rate of industries 8.3% ਸੀ and growth rate of inflation is 12%. 2010 and 11 ਵਿੱਚ GDP growth rate increase ਹੋ ਗਈ 8.4, growth rate of agriculture is 7% and growth rate of industry is 8.2 and growth rate of inflation is 9.4% ਸੀ and 2017 and 18 ਦੇ ਵਿੱਚ growth rate of GDP 7.2%, growth rate of agriculture is 5.0% and growth rate of industry 6.1% ਹੋ ਗਈ ਸਿਰਫ and growth rate of inflation 3.6%. It is evident from above account that new economic policy is succeeding on all important fronts. Next is achievements of new economic policy. With the introduction of new economic policy, our national income has increased. New economic policy ਦੇ adoption ਤੋਂ ਬਾਅਦ ਜਿਹੜੀ national income ਵਿੱਚ ਵੀ increase ਆਇਆ. For the last many years, it is growing at around 8% per annum. In the 2010 and 11 ਦੇ ਵਿੱਚ ਜਿਹੜੀ growth rate of national income ਸੀ ਉਹ increase ਕਰਕੇ 8.4% ਹੋ ਗਈ ਸੀ and 2016, 17 and 2017 ਤੇ 18 ਦੇ ਵਿੱਚ ਜਿਹੜੀ growth rate of national income ਸੀ ਉਹ 7.1% 2016 ਤੇ 17 ਵਿੱਚ ਸੀ and 2017 ਤੇ 18 ਦੇ ਵਿੱਚ 6.9% ਸੀ। Next is increase in industrial production. Main objective of the new economic policy is to accelerate the growth rate of industrial production by adopting liberal industry policy. New economic policy ਦਾ main object ਕੀ ਸੀਗਾ ਕਿ ਇੰਡਸਟਰੀਅਲ ਗਰੋਥ ਰੇਟ ਨੂੰ ਐਸੀਲਰੇਟ ਕਰਨਾ, ਤੇਜ਼ ਕਰਨਾ, ਕੀ ਅਡੋਪਟ ਕਰਕੇ ਲਿਬਰਲ ਇੰਡਸਟਰੀਅਲ ਪੋਲਿਸੀ ਮਤਲਬ ਕਿ ਜਿਹੜੀਆਂ ਪਹਿਲਾਂ ਇੰਡਸਟਰੀ ਸੈਕਟਰ 'ਤੇ ਬਹੁਤ ਸਾਰੇ ਰਿਸਟ੍ਰਿਕਸ਼ਨਸ ਅਤੇ ਲਾਇਸੈਂਸ ਸਿਸਟਮ ਬਹੁਤ ਸਾਰੇ ਕੰਟਰੋਲਸ ਲੱਗੇ ਹੁੰਦੇ ਸੀ ਉਸਨੂੰ ਬਹੁਤ ਜ਼ਿਆਦਾ ਨਿਊ ਇਕਨੋਮਿਕ ਪੋਲਿਸੀ ਦੇ ਵਿੱਚ ਲਿਬਰਲ ਕਰ ਦਿੱਤਾ ਗਿਆ ਐਂਡ ਉਸ ਤੋਂ ਇਲਾਵਾ ਪ੍ਰਾਈਵੇਟਾਈਜੇਸ਼ਨ ਐਂਡ ਗਲੋਬਲਾਈਜੇਸ਼ਨ ਆਫ ਦ ਇੰਡਸਟਰੀ ਨੂੰ ਪ੍ਰਮੋਟ ਕੀਤਾ ਗਿਆ। Industrial production has increased as a result of new economic policy. New economic policies ਦੇ ਕਾਰਨ ਜਿਹੜਾ ਇੰਡਸਟਰੀਅਲ ਪ੍ਰੋਡਕਸ਼ਨ ਸੀ ਉਹ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋਇਆ। 2016 ਅਤੇ 17 ਦੇ ਵਿੱਚ ਜਿਹੜਾ ਇੰਡਸਟਰੀਅਲ ਪ੍ਰੋਡਕਸ਼ਨ ਇਨਕਰੀਜ਼ ਕਰਕੇ 6.8% ਹੋ ਗਿਆ ਐਂਡ ਇੰਡਸਟਰੀਅਲ ਪ੍ਰੋਡਕਸ਼ਨ 2017 ਅਤੇ 18 ਦੇ ਵੀ ਥੋੜ੍ਹਾ ਜਿਹਾ ਘੱਟ ਹੋ ਕੇ 6.1% ਹੋ ਗਿਆ। ਨੈਕਸਟ ਇਜ਼ ਇਨਕਰੀਜ਼ ਇਨ ਗਰੋਥ ਰੇਟ ਆਫ ਸਰਵਿਸ ਸੈਕਟਰ। ਇਕਨੋਮਿਕ ਰੀਫੋਰਮਸ ਦਾ ਜਿਹੜਾ ਸਾਡੇ ਸਰਵਿਸ ਸੈਕਟਰ ਦਾ ਵੀ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਇਨ ਰੀਸੈਂਟ ਈਅਰਸ ਸਰਵਿਸ ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਡੀਅਨ ਇਕੋਨਮੀ ਦੇ ਵਿੱਚ ਜਿਹੜਾ ਸਰਵਿਸ ਸੈਕਟਰ ਉਸਦੀ ਜਿਹੜੀ ਗਰੋਥ ਰੇਟ ਆ ਬਹੁਤ ਹੀ ਫਾਸਟ ਹੋਈ। ਇਨ 11th 5-year plan ਐਵਰੇਜ ਗਰੋਥ ਰੇਟ ਆਫ ਸਰਵਿਸ ਸੈਕਟਰ ਵਾਸ 9.7% ਪਰ ਐਨਮ ਐਂਡ ਇਨ 2016 ਐਂਡ 17 ਦੇ ਵਿੱਚ ਸਰਵਿਸ ਸੈਕਟਰ ਦੀ ਗਰੋਥ ਰੇਟ 7.5% ਸੀ ਐਂਡ 2017 ਅਤੇ 18 ਦੇ ਵਿੱਚ ਸਰਵਿਸ ਸੈਕਟਰ ਦੀ ਗਰੋਥ ਰੇਟ 7.8% ਸੀ। ਨੈਕਸਟ ਇਜ਼ ਕੰਟਰੋਲ ਓਵਰ ਇਨਫਲੇਸ਼ਨ।
New economic policy has been partially succeed in bringing down the price level। ਜਿਹੜੀ ਨਿਊ ਇਕਨੋਮਿਕ ਪਾਲਿਸੀ ਉਹ ਪਾਰਸ਼ਲੀ ਸਕਸੀਡ ਹੋਈ ਆ ਪ੍ਰਾਈਸ ਲੈਵਲ ਨੂੰ ਡਾਊਨ ਕਰਨ ਦੇ ਵਿੱਚ। 1990 ਅਤੇ 91 ਦੇ ਵਿੱਚ ਪ੍ਰਾਈਸ ਲੈਵਲ ਦੇ ਵਿੱਚ ਜਿਹੜਾ ਰੇਟ ਆਫ ਇਨਕਰੀਜ਼ ਸੀ ਉਹ 12% ਸੀ। ਇਨ ਅਗਸਤ 2018 ਦੇ ਵਿੱਚ ਜਿਹੜਾ ਇਨਫਲੇਸ਼ਨ ਸੀ ਉਹ ਪੀਕ ਨੂੰ ਟੱਚ ਕਰ ਰਿਹਾ ਸੀ, ਦੈਟ ਇਜ਼ 12.91%। ਦੈਨ ਗਵਰਨਮੈਂਟ ਟੁਕ ਸਟ੍ਰਿਕਟ ਮੇਜਰਸ ਟੂ ਕੰਟਰੋਲ ਇਨਫਲੇਸ਼ਨ। ਗਵਰਨਮੈਂਟ ਨੇ ਬਹੁਤ ਹੀ ਸਟ੍ਰਿਕਟ ਮੇਜਰਸ ਨੂੰ ਅਡੋਪਟ ਕੀਤਾ ਇਨਫਲੇਸ਼ਨ ਨੂੰ ਕੰਟਰੋਲ ਕਰਨ ਦੇ ਲਈ। ਇਸ ਦੇ ਰਿਜ਼ਲਟ ਵਜੋਂ ਕੀ ਹੋਇਆ, ਇਨਫਲੇਸ਼ਨ ਨੀਚੇ ਥੋੜ੍ਹੀ ਡਾਊਨ ਹੋਈ। ਇਨ ਈਅਰ 2016 ਅਤੇ 17 ਦੇ ਵਿੱਚ ਜਿਹੜੀ ਇਨਫਲੇਸ਼ਨ ਰੇਟ ਸੀ ਉਹ 4.5% ਸੀ। 2017 ਐਂਡ 18 ਦੇ ਵਿੱਚ ਇਨਫਲੇਸ਼ਨ ਰੇਟ ਰਿਡਿਊਸ ਹੋ ਕੇ 3.6% ਰਹਿ ਗਈ। ਇਸ ਤਰ੍ਹਾਂ ਨਿਊ ਇਕਨੋਮਿਕ ਪਾਲਿਸੀ ਪਾਰਸ਼ਲੀ ਸਕਸੀਡ ਹੋਈ, ਸਕਸੈਸਫੁਲ ਰਹੀ ਪ੍ਰਾਈਸ ਲੈਵਲ ਨੂੰ ਥੋੜ੍ਹਾ ਜਿਹਾ ਡਾਊਨ ਕਰਨ ਦੇ ਵਿੱਚ। ਨੈਕਸਟ ਇਜ਼ ਇਨਕਰੀਜ਼ ਇਨ ਐਕਸਪੋਰਟ। ਐਜ਼ ਅ ਰਿਜ਼ਲਟ ਆਫ ਨਿਊ ਇਕਨੋਮਿਕ ਪਾਲਿਸੀ, exports of the country have increased substantially। ਨਿਊ ਇਕਨੋਮਿਕ ਪਾਲਿਸੀ ਦੇ ਕਾਰਨ ਜਿਹੜਾ ਕੰਟਰੀ ਦੇ ਐਕਸਪੋਰਟਸ ਆ ਉਹ ਵੀ ਇਨਕਰੀਜ਼ਡ ਹੋਏ। ਡਿਊਰਿੰਗ 2004 ਐਂਡ 5 to 2010 and 11 ਐਵਰੇਜ ਐਨੂਅਲ ਗਰੋਥ ਰੇਟ ਇਨ ਐਕਸਪੋਰਟ ਵਾਜ਼ 23.5%। 2011 ਅਤੇ 12 ਦੇ ਵਿੱਚ ਜਿਹੜੀ ਐਕਸਪੋਰਟ ਦੀ ਗਰੋਥ ਰੇਟ ਸੀ ਉਹ 28.3% ਸੀ। ਐਂਡ 2013 ਐਂਡ 14 ਦੇ ਵਿੱਚ ਗਰੋਥ ਰੇਟ ਆਫ ਐਕਸਪੋਰਟ 16.6% ਸੀ। ਐਂਡ 2017 ਐਂਡ 18 ਦੇ ਵਿੱਚ ਜਿਹੜੀ ਐਕਸਪੋਰਟ ਦੀ ਐਕਸਪੈਕਟਡ ਗਰੋਥ ਰੇਟ ਸੀ ਉਹ 8.5% ਸੀ, ਡਿਊ ਟੂ ਦੀ ਸਲੋ ਡਾਊਨ ਇਨ ਯੂਰਪੀਅਨ ਇਕੋਨਮੀਜ਼। ਯੂਰਪੀਅਨ ਇਕੋਨਮੀ ਵਿੱਚ ਸਲੋ ਡਾਊਨ ਦੇ ਰੀਜ਼ਨ ਕਾਰਨ ਜਿਹੜੀ ਐਕਸਪੋਰਟ ਰੇਟ ਦੀ ਐਕਸਪੈਕਟਡ ਗਰੋਥ ਰੇਟ ਸੀ ਉਹ ਡਾਊਨ 5.8% ਸੀ ਸਿਰਫ। ਨੈਕਸਟ ਇਜ਼ ਇਨਕਰੀਜ਼ ਇਨ ਫੋਰਨ ਕਰੰਸੀ ਰਿਜ਼ਰਵ। ਨਿਊ ਇਕਨੋਮਿਕ ਪਾਲਿਸੀ ਦਾ ਮੋਸਟ ਫੇਵਰੇਬਲ ਇਫੈਕਟ ਪਿਆ ਫੋਰਨ ਕਰੰਸੀ ਰਿਜ਼ਰਵ ਦੇ ਉੱਪਰ। 1991 ਦੇ ਵਿੱਚ ਫੋਰਨ ਕਰੰਸੀ ਰਿਜ਼ਰਵ ਆਫ ਇੰਡੀਆ ਹੈਡ ਫਾਲਨ ਟੂ ਦੀ ਲੋ ਲੈਵਲ ਆਫ ਲੈਸ ਦੈਨ $1 ਬਿਲੀਅਨ। 90 ਦੇ ਵਿੱਚ 1991 ਦੇ ਵਿੱਚ ਜਿਹੜੀ ਇੰਡੀਆ ਦੇ ਕੋਲ ਜਿਹੜੀ ਫੋਰਨ ਰਿਜ਼ਰਵ ਕਰੰਸੀ ਸੀ ਉਹ ਬਹੁਤ ਹੀ ਲੋ ਹੋ ਗਈ ਸੀ, ਮਤਲਬ ਕਿ ਬਹੁਤ ਘੱਟ ਗਈ ਸੀਗੀ। ਆਫਟਰ ਇਕਨੋਮਿਕ ਰੀਫੋਰਮਸ ਜਿਹੜੀ ਇੰਡੀਆ ਦੀ ਫੋਰਨ ਐਕਸਚੇਂਜ ਰਿਜ਼ਰਵ ਸੀ ਉਹ ਇਨਕਰੀਜ਼ ਹੋਣੇ ਸਟਾਰਟ ਹੋ ਗਏ। ਬਿਕੋਜ਼ ਕਿਉਂਕਿ ਆਫਟਰ ਇਕਨੋਮਿਕ ਰੀਫੋਰਮਸ ਗਲੋਬਲਾਈਜੇਸ਼ਨ ਦੇ ਕਾਰਨ ਇੰਡੀਆ ਦੇ ਟ੍ਰੇਡ ਉੱਪਰ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਨੂੰ ਖ਼ਤਮ ਕਰ ਦਿੱਤਾ। ਇਸ ਨਾਲ ਇੰਡੀਆ ਦਾ ਜਿਹੜਾ ਟ੍ਰੇਡ ਆ ਦੂਸਰੀਆਂ ਕੰਟਰੀਜ਼ ਦੇ ਨਾਲ ਹੋਰ ਜ਼ਿਆਦਾ ਵਧਿਆ, ਜਿਸ ਕਾਰਨ ਇੰਡੀਆ ਦੇ ਐਕਸਪੋਰਟਸ ਵੀ ਇਨਕਰੀਜ਼ ਹੋਏ, ਜਿਸ ਕਾਰਨ ਇੰਡੀਆ ਦਾ ਜਿਹੜਾ ਫੋਰਨ ਕਰੰਸੀ ਰਿਜ਼ਰਵ ਆ ਉਹ ਵੀ ਇਨਕਰੀਜ਼ ਹੋਇਆ। With the fast recovery in Indian economy, foreign exchange reserve increased to 414.89 billion US dollars in April 2019. Thus, foreign currency reserve have multiplied a great deal due to new economic policy. Next is increase in foreign direct investment. Liberal approach of new economic policy has gradually given rise to foreign direct investment in India। ਨਿਊ ਇਕਨੋਮਿਕ ਪਾਲਿਸੀ ਜਿਹੜੀ ਕਿ ਬਹੁਤ ਜ਼ਿਆਦਾ ਲਿਬਰਲ ਸੀ, ਜਿਸ ਦੇ ਕਾਰਨ ਜਿਹੜਾ ਫੋਰਨ ਡਾਇਰੈਕਟ ਇਨਵੈਸਟਮੈਂਟ ਸੀ ਉਹ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋਇਆ ਇੰਡੀਆ ਦੇ ਵਿੱਚ। ਇਨ 1991 ਪ੍ਰਪੋਜ਼ਲਸ ਇਨਵੋਲਵਿੰਗ 97 ਬਿਲੀਅਨ US dollars worth of foreign direct investment was sanctioned by the government। ਇਨ 2017 ਅਤੇ 18 ਦੇ ਵਿੱਚ ਜਿਹੜਾ ਫੋਰਨ ਡਾਇਰੈਕਟ ਇਨਵੈਸਟਮੈਂਟ ਸੀ ਉਹ 60,220 ਮਿਲੀਅਨ US dollar ਦਾ ਸੀ। ਅਨਡਾਊਟਲੀ ਨਿਊ ਇਕਨੋਮਿਕ ਪਾਲਿਸੀ ਲਾਰਜਲੀ ਸਕਸੈਸਫੁਲ ਰਹੀ ਫੋਰਨ ਡਾਇਰੈਕਟ ਇਨਵੈਸਟਮੈਂਟ ਨੂੰ ਅਟਰੈਕਟ ਕਰਨ ਦੇ ਵਿੱਚ। ਨੈਕਸਟ ਇਜ਼ ਰਿਡਕਸ਼ਨ ਇਨ ਫਿਸਕਲ ਡੈਫੀਸਿਟ। With the introduction of new economic policy, fiscal deficit has reduced। ਨਿਊ ਇਕਨੋਮਿਕ ਪਾਲਿਸੀ ਦੇ ਇੰਟਰੋਡਕਸ਼ਨ ਤੋਂ ਬਾਅਦ ਜਦੋਂ ਉਸਨੂੰ ਅਡੋਪਟ ਕੀਤਾ ਗਿਆ, ਫਿਸਕਲ ਡੈਫੀਸਿਟ ਵਿੱਚ ਵੀ ਕਮੀ ਆਈ। ਇਨ ਦਾ ਈਅਰ 1991 ਦੇ ਵਿੱਚ ਜਿਹੜਾ ਫਿਸਕਲ ਡੈਫੀਸਿਟ 6.5% ਸੀ ਆਫ GDP। 2017 ਅਤੇ 18 ਦੇ ਵਿੱਚ ਫਿਸਕਲ ਡੈਫੀਸਿਟ ਘੱਟ ਹੋ ਕੇ 3.5% ਰਹਿ ਗਿਆ ਆਫ GDP।
2018 ਤੇ 19 ਦੇ ਵਿੱਚ fiscal deficit was expected to come down to 3.4% of GDP. Now next is shortcomings or failures of new economic policy. First is less increase in agricultural production. ਨਿਊ ਇਕਨੋਮਿਕ ਪਾਲਿਸੀ ਦਾ ਜਿਹੜਾ ਬਹੁਤ ਹੀ ਘੱਟ ਬੈਨੀਫਿਟ ਮਿਲਿਆ ਐਗਰੀਕਲਚਰ ਸੈਕਟਰ ਨੂੰ। ਬਹੁਤ ਸੀ ਇਨ ਮੈਨੀ ਈਅਰਸ ਜਿਹੜੀ ਐਗਰੀਕਲਚਰ ਗਰੋਥ ਰੇਟ ਸੀ ਹੈਜ਼ ਰਿਮੇਨਡ ਈਵਨ ਨੈਗੇਟਿਵ। ਐਗਰੀਕਲਚਰ ਦੀ ਜਿਹੜੀ ਗਰੋਥ ਰੇਟ ਉਹ ਨੈਗੇਟਿਵ ਹੀ ਚੱਲਦੀ ਰਹੀ। ਐਵਰੇਜ ਐਨੂਅਲ ਗਰੋਥ ਰੇਟ ਆਫ ਫੂਡ ਗੇਨ ਪ੍ਰੋਡਕਸ਼ਨ ਡਿਊਰਿੰਗ 1990 ਐਂਡ 2000 ਪੀਰੀਅਡ ਵਾਜ਼ 1.6%। ਇਨ 2014 ਤੇ 2014 ਤੇ 15 ਦੇ ਵਿੱਚ ਜਿਹੜੀ ਐਗਰੀਕਲਚਰ ਪ੍ਰੋਡਕਸ਼ਨ ਦੀ ਗਰੋਥ ਰੇਟ ਸੀ ਉਹ -2% ਹੋ ਗਈ। ਇਨ ਈਅਰ 2018 ਐਂਡ 19 ਜਿਹੜੀ ਗਰੋਥ ਰੇਟ ਆਫ ਐਗਰੀਕਲਚਰ ਪ੍ਰੋਡਕਸ਼ਨ ਦੀ ਐਕਸਪੈਕਟਡ ਸੀ ਓਨਲੀ ਸਿਰਫ 2.7% ਸੀ। ਨੈਕਸਟ ਇਜ਼ ਸਬਸਟੈਂਸ਼ੀਅਲ ਇਨਕਰੀਜ਼ ਇਨ ਇੰਪੋਰਟਸ। ਜਿਹੜੀ ਨਿਊ ਇਕਨੋਮਿਕ ਪਾਲਿਸੀ ਸੀ ਉਹ ਬਹੁਤ ਹੀ ਜ਼ਿਆਦਾ ਲਿਬਰਲਾਈਜ਼ ਸੀਗੀ। ਇਸ ਕਾਰਨ ਜਿਹੜੇ ਇੰਪੋਰਟਸ ਵੀ ਜਿਹੜੀ ਇੰਪੋਰਟਸ ਉੱਤੇ ਰਿਸਟ੍ਰਿਕਸ਼ਨ ਸੀ ਉਸਨੂੰ ਵੀ ਬਹੁਤ ਜ਼ਿਆਦਾ ਲਿਬਰਲ ਕਰ ਦਿੱਤਾ ਗਿਆ। ਐਜ਼ ਏ ਰਿਜ਼ਲਟਸ ਜਿਹੜੇ ਸਾਡੇ ਕੰਟਰੀ ਦੇ ਇੰਪੋਰਟਸ ਵੀ ਉਹ ਸਬਸਟੈਂਸ਼ੀਅਲੀ ਬਹੁਤ ਜ਼ਿਆਦਾ ਵੱਧ ਗਏ। ਇਨ ਦਾ ਈਅਰ 2011 ਅਤੇ 12 ਦੇ ਵਿੱਚ ਇੰਪੋਰਟਸ ਜਿਹੜਾ ਇਨ ਟਰਮ ਆਫ ਰੁਪੀਜ਼ ਇਨਕਰੀਜ਼ ਹੋ ਕੇ 13.3% ਹੋ ਗਿਆ। ਇਨ ਦਾ ਈਅਰ 2012 ਐਂਡ 13 growth rate of import 13.8% ਸੀ ਐਂਡ 2017 ਤੇ 18 ਦੇ ਵਿੱਚ ਇੰਪੋਰਟਸ ਦੀ ਗਰੋਥ ਰੇਟ 16.4% ਸੀ। ਜਿਸ ਕਾਰਨ ਜਿਹੜਾ ਇੰਡੀਆ ਦਾ ਬੈਲੈਂਸ ਆਫ ਟ੍ਰੇਡ ਸੀ ਉਹ ਅਨਫੇਵਰੇਬਲ ਜਾਂ ਨੈਗੇਟਿਵ ਹੋ ਗਿਆ। ਇਟ ਹੈਜ਼ ਇਨਕਰੀਜ਼ ਆਰ ਡਿਪੈਂਡੈਂਸ ਔਨ ਫੋਰਨ ਨੇਸ਼ਨਸ। ਇੰਪੋਰਟਸ ਦੀ ਇਨਕਰੀਜ਼ ਹੋਣ ਦੇ ਨਾਲ ਜਿਹੜੀ ਸਾਡੀ ਫੋਰਨ ਨੇਸ਼ਨ ਦੇ ਉੱਪਰ ਡਿਪੈਂਡੈਂਸ ਸੀ ਉਹ ਬਹੁਤ ਜ਼ਿਆਦਾ ਇਨਕਰੀਜ਼ ਕਰ ਗਈ। ਨੈਕਸਟ ਇਜ਼ ਫੇਲੀਅਰ ਇਨ ਪਾਵਰਟੀ ਐਲੀਵੇਸ਼ਨ। ਜਿਹੜੀ ਨਿਊ ਇਕਨੋਮਿਕ ਪੋਲਿਸੀ ਆ ਉਹ ਫੇਲਡ ਹੋ ਗਈ ਸੀਗੀ ਪਾਵਰਟੀ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਇੱਕ ਮੇਜਰ ਪ੍ਰੋਬਲਮ ਆ ਪਾਵਰਟੀ। ਨਿਊ ਇਕਨੋਮਿਕ ਪੋਲਿਸੀ ਉਸਨੂੰ ਪਾਵਰਟੀ ਨੂੰ ਖ਼ਤਮ ਕਰਨ ਦੇ ਵਿੱਚ ਸਕਸੈਸਫੁਲ ਨਹੀਂ ਰਹੀ। ਬਿਕੋਜ਼ ਜਦੋਂ ਨਿਊ ਇਕਨੋਮਿਕ ਪੋਲਿਸੀਜ਼ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਾਈਵੇਟਾਈਜੇਸ਼ਨ 'ਤੇ ਜ਼ੋਰ ਦਿੱਤਾ ਗਿਆ। ਜਿਹੜੀ ਆ ਪ੍ਰਾਈਵੇਟਾਈਜੇਸ਼ਨ ਆਫ ਪਬਲਿਕ ਯੂਨਿਟ ਸਰਵਿਸਿਜ਼ ਸੀਗਾ ਲਾਈਕ ਇਲੈਕਟ੍ਰੀਸਿਟੀ, ਟਰਾਂਸਪੋਰਟ ਐਕਸੈਕਟਰਾ, ਉਹਨਾਂ ਨੇ ਆਪਣੀਆਂ ਪ੍ਰਾਈਸਿਸ ਬਹੁਤ ਹੀ ਜ਼ਿਆਦਾ ਰੇਜ਼ ਕਰ ਦਿੱਤੀਆਂ ਸੀ। ਜਿਸ ਕਾਰਨ ਜਿਹੜੀ ਨਿਊ ਇਕਨੋਮਿਕ ਪੋਲਿਸੀ ਸੀ ਉਸਨੇ ਜਿਹੜੀ ਇੰਪਰੂਵਮੈਂਟ ਇਹਨਾਂ ਦੀ ਕੰਡੀਸ਼ਨ ਕੀਤੀ, ਇਕਨੋਮਿਕ ਕੰਡੀਸ਼ਨ, ਰਿਚ ਕਲਾਸ, ਫੋਰਨ ਇਨਵੈਸਟਰਸ, ਮਲਟੀਨੈਸ਼ਨਲ ਕੰਪਨੀਜ਼, ਉਹਨਾਂ ਦੀ ਜਿਹੜੀ ਇਕਨੋਮਿਕ ਕੰਡੀਸ਼ਨਸ ਨੇ ਉਹਨਾਂ ਨੂੰ ਇੰਪਰੂਵਮੈਂਟ ਕਰ ਦਿੱਤਾ ਹੋਰ ਜ਼ਿਆਦਾ। ਬਟ ਜਿਹੜੀ ਇਹ ਨਿਊ ਇਕਨੋਮਿਕ ਪੋਲਿਸੀ ਪੂਅਰ ਕਲਾਸ ਦੇ ਲਈ ਜ਼ਿਆਦਾ ਬੈਨੀਫਿਸ਼ੀਅਲ ਨਹੀਂ ਰਹੀ। ਬਿਕੋਜ਼ ਕਿਉਂਕਿ ਹਜੇ ਤੱਕ ਵੀ ਸਟਿਲ 21.9% ਆਫ ਜਿਹੜੀ ਇੰਡੀਅਨ ਪੋਪੂਲੇਸ਼ਨ ਆ ਉਹ ਬਿਲੋ ਪਾਵਰਟੀ ਲਾਈਨ 'ਤੇ ਰਹਿੰਦੀ ਆ। ਨੈਕਸਟ ਇਜ਼ ਇਨਕਰੀਜ਼ ਇਨ ਅਨਐਮਪਲੋਇਮੈਂਟ। ਨਿਊ ਇਕਨੋਮਿਕ ਪੋਲਿਸੀ ਦੇ ਕਾਰਨ ਅਨਐਮਪਲੋਇਮੈਂਟ ਪ੍ਰੋਬਲਮ ਹੋਰ ਜ਼ਿਆਦਾ ਵੱਧ ਗਈ, ਕਿਉਂਕਿ ਅੰਡਰ ਨਿਊ ਇਕਨੋਮਿਕ ਪੋਲਿਸੀ ਜਿਹੜੀ ਜ਼ਿਆਦਾ ਇਨਵੈਸਟਮੈਂਟ ਕੀਤੀ ਜਾਂਦੀ ਸੀਗੀ। ਗ੍ਰੇਟ ਇੰਪੋਰਟੈਂਸ ਹੈਜ਼ ਬੀਨ ਗਿਵਨ ਟੂ ਇਨਵੈਸਟਮੈਂਟ ਮੇਡ ਬਾਈ ਮਲਟੀਨੈਸ਼ਨਲ ਕੰਪਨੀਜ਼, ਕਿ ਮਲਟੀਨੈਸ਼ਨਲ ਕੰਪਨੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਦਿੱਤੀ ਜਾਂਦੀ ਸੀ ਫੋਰ ਇਨਵੈਸਟਮੈਂਟ ਲਈ ਵੀ। ਇਹ ਜਿਹੜੀਆਂ ਮਲਟੀਨੈਸ਼ਨਲ ਕੰਪਨੀਜ਼ ਸੀਗੀਆਂ ਇਹ ਕੀ ਕੈਪੀਟਲ ਇੰਟੈਂਸਿਵ ਟੈਕਨੀਕਸ ਨੂੰ ਯੂਜ਼ ਕਰਦੀਆਂ ਸੀਗੀਆਂ। ਜਿਹੜੀ ਇਸ ਕਰਕੇ ਜਿਹੜੀ ਇਹ ਕੰਪਨੀ ਇਨਵੈਸਟਮੈਂਟ ਕਰਦੀਆਂ ਸੀ ਇੰਡੀਆ ਦੇ ਵਿੱਚ, ਉਹਨਾਂ ਦੇ ਕਾਰਨ ਜਿਹੜਾ ਐਮਪਲੋਇਮੈਂਟ ਓਪਰਚੁਨਿਟੀ ਦੇ ਉੱਪਰ ਕੋਈ ਸਿਗਨੀਫਿਕੈਂਸ ਇਨਕਰੀਜ਼ ਨਹੀਂ ਹੁੰਦਾ ਸੀ। ਐਟ ਪ੍ਰੈਜ਼ੈਂਟ 4.35 ਕਰੋੜ ਅਨਐਮਪਲੋਇਡ ਪਰਸਨ ਆ ਰਜਿਸਟਰਡ ਇਨ 969 ਐਮਪਲੋਇਮੈਂਟ ਐਕਸਚੇਂਜ ਆਫ ਦਾ ਕੰਟਰੀ। ਇਸ ਤੋਂ ਇਲਾਵਾ ਨਿਊ ਇਕਨੋਮਿਕ ਪੋਲਿਸੀਜ਼ ਦੇ ਵਿੱਚ ਜਿਹੜੀਆਂ ਪਬਲਿਕ ਸੈਕਟਰ ਯੂਨਿਟਸ ਜਾਂ ਐਂਟਰਪ੍ਰਾਈਜ਼ਸ ਸੀ ਜਿਹੜੇ ਲੋਸ ਵਿੱਚ ਚੱਲ ਰਹੇ ਸੀ ਉਹਨਾਂ ਨੂੰ ਕਲੋਜ਼ ਡਾਊਨ ਕਰ ਦਿੱਤਾ ਗਿਆ, ਜਿਸ ਦੇ ਕਾਰਨ ਹੋਰ ਨੰਬਰ ਆਫ ਅਨਐਮਪਲੋਇਮੈਂਟ ਵਿੱਚ ਇਨਕਰੀਜ਼ਮੈਂਟ ਹੋਈ। ਦਸ ਨਿਊ ਇਕਨੋਮਿਕ ਪੋਲਿਸੀਜ਼ ਦੇ ਕਾਰਨ ਜਿਹੜੀ ਅਨਐਮਪਲੋਇਮੈਂਟ ਰੇਟ ਆ ਉਹ ਹੋਰ ਜ਼ਿਆਦਾ ਇਨਕਰੀਜ਼ ਕਰ ਗਈ। ਨੈਕਸਟ ਇਜ਼ ਲੋਸ ਟੂ ਸਮੋਲ ਸਕੇਲ ਇੰਡਸਟਰੀਜ਼।
ਨਿਊ ਲੋਸ ਟੂ ਸਮਾਲ ਸਕੇਲ ਇੰਡਸਟਰੀ ਨਿਊ ਇਕਨੋਮਿਕ ਪੋਲਿਸੀਜ਼ ਦੇ ਵਿੱਚ ਕੀ ਸੀਗੀ, ਬਹੁਤ ਜ਼ਿਆਦਾ ਲਿਬਰਲ ਸੀ ਅਤੇ ਪ੍ਰਾਈਵੇਟਾਈਜੇਸ਼ਨ 'ਤੇ ਜ਼ੋਰ ਦਿੱਤਾ ਗਿਆ। ਅਤੇ ਜਦੋਂ ਮਲਟੀਨੈਸ਼ਨਲ ਕੰਪਨੀਜ਼ ਨੇ ਇੰਡੀਆ ਦੇ ਵਿੱਚ ਆ ਕੇ ਆਪਣੇ ਕੰਪਨੀ ਸੈਟਅਪ ਕੀਤੀਆਂ, ਬਿਕੋਜ਼ ਉਹ ਜਿਹੜੀ ਟੈਕਨੀਕਸ ਯੂਜ਼ ਕਰਦੇ ਸੀ ਪ੍ਰੋਡਕਸ਼ਨ ਦੇ ਲਈ, ਉਹਨਾਂ ਦੀ ਬਹੁਤ ਹਾਈ ਕੁਆਲਿਟੀ ਦੀ ਟੈਕਨੀਕਸ ਹੁੰਦੀਆਂ ਸੀ ਇੰਪਰੂਵਮੈਂਟ ਵਾਲੀਆਂ, ਜਿਸ ਕਾਰਨ ਉਹਨਾਂ ਦਾ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੁੰਦਾ ਸੀ ਐਂਡ ਕੋਸਟ ਬਹੁਤ ਘੱਟ ਪੈਂਦੀ ਸੀ। ਬਟ ਜਿਹੜੀਆਂ ਡੋਮੈਸਟਿਕ ਅਤੇ ਸਮਾਲ ਸਕੇਲ ਇੰਡਸਟਰੀ ਸੀ ਇੰਡੀਆ ਦੇ ਵਿੱਚ, ਉਹ ਬਹੁਤ ਜ਼ਿਆਦਾ ਵਧੀਆ ਟੈਕਨੀਕਸ ਨੂੰ ਅਡੋਪਟ ਨਹੀਂ ਕਰ ਪਾਉਂਦੇ ਸੀ ਬਿਕੋਜ਼ ਆਫ ਫਾਈਨੈਂਸ਼ੀਅਲ ਪ੍ਰੋਬਲਮ, ਜਿਸ ਕਾਰਨ ਉਹਨਾਂ ਦਾ ਪ੍ਰੋਡਕਸ਼ਨ ਵੀ ਘੱਟ ਹੁੰਦਾ ਸੀ ਐਂਡ ਕੋਸਟ ਆਫ ਪ੍ਰੋਡਕਸ਼ਨ ਵੀ ਜ਼ਿਆਦਾ ਲੱਗਦੀ ਸੀ, ਜਿਸ ਕਾਰਨ ਨਿਊ ਇਕਨੋਮਿਕ ਪੋਲਿਸੀਜ਼ ਦੇ ਕਾਰਨ ਕੰਪੀਟੀਸ਼ਨ ਬਹੁਤ ਜ਼ਿਆਦਾ ਇਨਕਰੀਜ਼ ਹੋ ਗਿਆ, ਜਿਸ ਕਾਰਨ ਜਿਹੜਾ ਸਫ਼ਰ ਕਿਹਨੂੰ ਕਰਨਾ ਪਿਆ, ਡੋਮੈਸਟਿਕ ਸਮਾਲ ਸਕੇਲ ਇੰਡਸਟਰੀ ਨੂੰ ਉਸਦਾ ਸਫ਼ਰ ਕਰਨਾ ਪਿਆ। Small scale units are not in position to face competition with MNC and large scale domestic units. It has badly affected them. It is evident from above account that new economic policy succeed ਰਹੀ ਕੁਝ objects ਨੂੰ achieve ਕਰਨ ਦੇ ਵਿੱਚ in some fields like encouragement to foreign sector, ਪ੍ਰਾਈਜ਼ ਲੈਵਲ ਨੂੰ ਫੋਲ ਕਰਨ ਦੇ ਵਿੱਚ, ਬਟ ਇਨ ਅਦਰ ਸੈਕਟਰ ਸਪੈਸ਼ਲੀ ਪਾਵਰਟੀ ਐਲੀਵੇਸ਼ਨ, ਪਾਵਰਟੀ ਨੂੰ ਘਟਾਉਣ 'ਤੇ ਐਮਪਲੋਇਮੈਂਟ ਜਨਰੇਟ ਕਰਨ ਦੇ ਵਿੱਚ ਇਹ ਕੰਪਲੀਟਲੀ ਫੇਲਡ ਰਹੀ ਨਿਊ ਇਕਨੋਮਿਕ ਪੋਲਿਸੀ। ਨੈਕਸਟ ਇਜ਼ ਸੈਕਿੰਡ ਫੇਜ਼ ਆਫ ਇਕਨੋਮਿਕ ਰੀਫਾਰਮ ਇਨ ਇੰਡੀਆ। September 99, Finance Minister of India, during the course of annual conference of World Bank and International Monetary Fund in Washington, referred to the second phase of economic reform in Indian economy. Reforms in the second phase provide for development of social and economic infrastructure, capital market ਤੇ banking market ਦੀ development, agriculture ਵਿੱਚ liberalization adopt ਕਰਨਾ, telecommunication sector ਵਿੱਚ reforms, helps to Indian firms to enable them to develop and become multinational. ਨਿਊ ਟੈਕਨੋਲੋਜੀ ਨੂੰ ਇਨੋਵੇਟ ਕਰਨ ਦੇ ਲਈ ਲੋਕਾਂ ਦੀ ਕ੍ਰੀਏਟਿਵ ਪਾਵਰ ਨੂੰ ਡਿਵੈਲਪ ਕਰਨਾ ਐਂਡ ਟੂ ਮੇਕ ਫੁੱਲ ਐਡਵਾਂਟੇਜ ਆਫ ਦੀ ਓਪਰਚੁਨਿਟੀ ਥਰੋਨ ਓਪਨ ਬਾਏ ਗਲੋਬਲਾਈਜੇਸ਼ਨ ਐਂਡ ਵੇਰੀਅਸ ਸੈਕਟਰਸ ਦੇ ਗਰੋਥ ਵੱਲ ਫੋਕਸ ਕਰਨਾ, ਲਾਈਕ ਇਨਫੋਰਮੇਸ਼ਨ ਟੈਕਨੋਲੋਜੀ, ਬਿਜ਼ਨਸ ਪ੍ਰੋਸੈਸ ਆਊਟਸੋਰਸਿੰਗ, ਨੌਲੇਜ ਪ੍ਰੋਸੈਸ ਆਊਟਸੋਰਸਿੰਗ, ਹੈਲਥ, ਐਜੂਕੇਸ਼ਨ, ਟੂਰਿਜ਼ਮ ਐਕਸੈਟਰਾ, ਤਾਂ ਜੋ ਇੰਡੀਆ ਦੀ ਯੂਥ ਨੂੰ ਐਮਪਲੋਇਮੈਂਟ ਪ੍ਰੋਵਾਈਡ ਕੀਤਾ ਜਾ ਸਕੇ। ਐਜ਼ ਅ ਰਿਜ਼ਲਟ ਆਫ ਥੀਸ ਰੀਫੋਰਮਸ ਜਿਹੜੀ ਇੰਡੀਆ ਦੀ ਜਿਹੜੀ ਹਿਊਮਨ ਡਿਵੈਲਪਮੈਂਟ, ਹਿਊਮਨ ਕੈਪੀਟਲ ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋਈ, ਜਿਸ ਕਾਰਨ ਜਿਹੜੀ ਇੰਡੀਅਨ ਇਕੋਨਮੀ ਰੈਪਿਡਲੀ ਉਸਦੀ ਗਰੋਥ ਰੇਟ ਵੀ ਇਨਕਰੀਜ਼ ਹੋਈ।